نبھانے لگے. دشمن کا وار خطا ہوا ہے, شالا جیتتے ہوا ہے, کچھ خیر ہوا ہے. سجنو خیر نال پروگرام دا موڈ بدھیج گیا اور شالا دوارا جیتتے ہوا ہے, کچھ خیر ہوئے. خیر دے حال دکھ دے پے ہیں, محض نکما جہاں تے بیٹھا, دل نہ آکھے ون پن کے پن ہے, جے دل آکھے راہ تے بیٹھا. اور راہ دی گال ہونی وے ہے سجنو, نمبر رسالے وقت تسا بھی پروگرام دے وچ آپ لوگ پا سکتے ہو. اللہ نمبر کینو لکھ کر باو ترسلا, اللہ کرے تہاڈا بھلا. نمبر ہے 0335-4440853, مطلب ہے 0335-4440853. اور سارا دوجا نمبر ہے 0335-4440853. انہوں تک رسو کال, لیکن ایک گال کا ہر گروپ رکھے سو خیال, جی میں تاری کال میں دے دل مول تارا نہال تھی میرے دل, اور تصا ٹی وی کی آواز بھی رکھے دے مٹھی ای سانگ تاری کال میں دے کٹی, اور ون کال ملاؤ دی سالن سال پرائے ہوئے چٹی چٹی کو بچنے جہاں نے کال مل وجے ٹی وی کی آواز کو بند کر کے سنل گال کرے سو یا ہوں کمرے کو پرے سی کے گال کرے سو. میں رو روئی تھا دمان کچھی میر چولستان پورے پاکستان دے سبے واسے کو والے کواری واپس پیش کریں, جنہیں محفل کو اب انہیں طور دے سوں آج آج دی محفل دے مزمان فنکارن دی سنجان آلے پاسے آسا, اور یہ نصیب تین ویژن کو ہی اعزاز حاصل ہے. بلکہ میں تو آنے والے گل پوری دنیا سنتی بیٹھی ہے, یہ دنیا دا وحد پروگرام ہے, ورلڈ دا وحد پروگرام ہے, جن وچ اتنی رفتار دے وچ نوے چہرے اساں انٹروڈیوس کروے دے ہیں, نوے چہرے متعارف کروے دے ہیں, نوے فنکارے کو, نوے شورا کرام کو. اور اے اعزاز اے سارا کریڈٹ وسیب ٹیلی ویژن نیوز ون اور ٹی وی ون دے گروپ کو دے. اور میں سجڑوں اج دی محفل دے مہمان فنکار دا گانڈھا تعلق ضلع بہاول نگر دے نال ہے, اور چشتیا شریف حاصل کار تعلق انہوں کا چشتیا شریف دے نال ہے, اور سونا مٹھلا من بھاونا نا ہے رمضان جانی سنگھ. میں تاری طرفوں اپنی طرفوں اپنی سونے پروگرام میں سب بسم اللہ دوست سامنے کیا حال ہے جی؟ ٹھیک ٹھاک ہے سب, یہ صحت ٹھیک ہے سب, ٹھیک ٹھاک. سفر کیوں رہ گیا؟ اگے وسیب برانڈ دیتے ہو سو آج وسیب برانڈ جا رہے ہو, کیوں لگتا پہ؟ بہت اچھا سر. واہ واہ زبردست. سجنا رمضان جانی بڑا خوبصورت مٹھڑا سریلا من بھاونا فنکار ہے, اور یہ نوجوان بچے کی محنت ہے, اور تو محسوس سی سی کہ جتنے روز نویں نویں فنکار آن, لیکن یہ بات بھی محنت اگر تک چنگی لگے تو میں امید رکھے سا تو حوصلہ افزائی داد ضرور پیش کرے سو نوجوان کو, اور اپنے خوشی دے وچ بھی یہ نوجوان فنکار بالکل نہ بھول سو. رمضان جانی صاحب کے نال جڑے سجن اج سازن تے محفل کو ساز کرے سن, سنگت کرے سن, انہوں نے سجان کرنے پہ ہیں, اور چپڑی دا ورتاو ورتن سنگ اج سنگ موجود ہیں محمد مظہر کھڑکا اچا رہے. واہ واہ یہ سارے اج بال نے ٹولی ہے. واہ واہ میں ترا نہ بال بلوڑے تے گڑ دے روڑے سمجھو, اج سارے بال بلوڑے گڑ دے روڑے اکٹھے, اور اج تے سمجھو محفل گڑا کو مٹھی محفل. واہ واہ وہ بھی مٹھی ہوں محفل, لیکن اج اتنا کمال اج تبلے کا ورتاو ورتے سونا سجن خضر عباس, اور تاڑی کا ورتاوا ورتے سی حضر حسن. واہ واہ. اچھا میں تو یہ دساؤ تصا بس رائے وے سوتری وے پلیری وے رشتے داری وے دوستی وے جا بھائی. اچھا چپڑی تو بڑا بھائی بڑا بھائی یہ تو ہے کزا دے تبلے تے کون ہے کزا دے چاچے کا بیٹا ہے مامے کا ہے میرا دل آتا پہ کہ پیڑی کے چسٹ ہے, لیکن پاکستان دے پاکستان کے نام ہے, اور پاکستان دے محب وطن سجنے دے نام ہے, اور پاکستان دی حفاظت دے معمور سرحد دے حفاظت دے معمور پاک فوج دے جوان دے نام ہے. یہ خوبصورت جگت اپنی عادت دے مطابق کہ جمل جہان دے خیرہ منگو, ہر انسان دے خیرہ منگو, کم تر آدھے سارے پار کا پاکستان دے خیرہ منگو. اج بشارت بھی ہوسی پروگرام دے وچ, اور اندر نال سیاح دا گل بھی ہو سن, والے واسطے نکلا جائے قصہ بھی ہوسی,
ਕਿਉਂਕਿ ਮੈਂ ਹੁਣੇ ਤਾਜ਼ਾ ਸਜਾ ਸਜਾ ਹੁਣੇ ਬਲੋਚਿਸਤਾਨ ਕੋਲ ਸਫ਼ਰ ਕਰਕੇ ਆਉਂਦਾ ਪਿਆ ਔਰ ਫੋਰਟ ਮਿੰਟੂ ਦੇ ਇਲਾਕੇ ਦੇ ਵਿੱਚੋਂ ਗੁਜ਼ਰ ਕੇ ਆਉਂਦਾ ਪਿਆ ਬਲਕਿ ਫੋਰਟ ਮਿੰਟੂ ਅੱਜ ਜਿੰਦਾ ਰਹਿ ਗਏ ਹੈ ਗਾਲ ਬੁਖਾਰ ਦੀ ਸੀ ਸਫ਼ਰ ਵੀ ਦੱਸੇ ਸਾਂ ਸੇਬੇ ਦੇ ਹਾਲ ਵੀ ਦੇ ਸਾਂ ਆਲੂ ਖਾਏ ਆਲੂ ਬੁਖਾਰੇ ਉਹਦੇ ਵੀ ਜ਼ਰੂਰ ਹਾਲ ਸੀ ਸਰ ਸੁਣੇ ਸੁਣੇ ਸ਼ਹਿਰੇ ਦੇ ਹਾਲ ਜ਼ਰੂਰ ਸੀ ਸਰ ਇਹ ਸਾਰੇ ਰੰਗ ਹੀ ਜਾਰੀ ਸਾਡੇ ਨਿਕਲੇ ਜਪਰੇ ਤੇ ਤਿਆਰੀ ਪਰਗਲੇ ਵਿੱਚ
ਦੇਖੋ ਲਾਲਾ ਜੀ ਟੀਵੀ ਦੀ ਆਵਾਜ਼ ਬੰਦ ਕਰਕੇ ਸਾਡੇ ਨਾਲ ਗੱਲ ਕਰੋ ਮਿਹਰਬਾਨੀ ਤੁਹਾਡੀ ਹੈਲੋ ਜਾ
چودھری ندیم سے میرے والا راجن اردو پروگرام پسند کرن فاروق شاہ سے کلور کوٹ ضلع بکھر کو پروگرام کا حصہ ملن اگو خوسا چودھری محمد افضال سے شاہ صدر دین کو پروگرام پسند کرن محمد یاسین سے کنڈا رہی پشتو پروگرام کا حصہ ملن سجنا تعلق کو وچ منگے تاریخ خدمت جواب سے ہاں موقع میں پڑی ہے اور اسا تاریخ خدمت دے وچ حاضر تھی کے سے یقینا تسا ابالے تھے وچ اسو کہ ملگانی صاحب کی بات میں استاد کا نہیں پوچھا یہ بھی گل ہے کہ چیسے شریف کے نام تعلق کے ضلع بہاول نگر کے نام اور استاد صاحب کا بھی پوچھتے ہیں اور کتنے عرصے کو موسیقی کی دنیا میں قدم رکھے ہیں وہ بھی ضرور پوچھتے ہیں لیکن ایویں ایک سجن ٹیلی فون لائن تو اپڑ گئے اصل ان سب بھی سلا دیں السلام علیکم وعلیکم السلام اللہ کا شکر ہے میرا پیاس تھوڑا کون ہے میرا پہ علاقے بیٹا جڑے فرمائش کرندی نا جڑا فنکار ہے بیٹھا ہوئے نا او فنکار دے کوئی دی فرمائش کیتی کرو چنگی گال ہوندی ہے دیکھو اے بچہ کیڑی محنت ہے کم عمر دے وچ کیڑا بڑا رنگ پیش کرن دا بیٹھے داد دے وچ چاہیدی ہے پچھو بلائے جو کرے جو کہ بھیا نا فنکار دیا رنگ پیش کرن دا بیٹھے فنکار دیا ہے بیٹھا تاں کو کہے کیڑ دی جڑا پائے وی ہے اینا کیتا کرو اچھی گال نہیں ہوندی میں پہلے آکی کہ جڑا فنکار آیا بیٹھا ہوئے حوصلہ افزائی کرنا بہت ضروری ہے تاری واری میری مہربانی کو مجھے کریے یہ میں لکھ بھی ایسے گھنٹے کے فون آئے تھے السلام علیکم جی میرے محترم بھائی کون ہے میرے پرو کیڑے علاقے میں جی جی صاحب بھائی کیا جان کر سو ماشاء اللہ سر ماشاء اللہ بڑی مہربانی جناب کی جی جی دسو چلو ٹھیک ہے جناب کی فرمائش پہنچ گئی بہت بہت شکریہ تھوڑا سلامت رہو بڑی مہربانی تھوڑی کوئی سجنے جہاں آپ نے کال ہے مکی خان چاہجا صاحب فروخ خان چاہجا سردار حمید خان چاہجا عرف ٹھیکیدار لال خان چاہجا پتی چاہجا محمد چین والے تو اور بشیر احمد سنگھ خیر پور بھٹا تو پروگرام کا حصہ بنے مہدی حسن سنگھ بنگلہ دیش تو پروگرام پسند کرنے اسحاق لنگا سے شارجہ تو محمد سجاد بھٹی سے شارجہ تو کنجر رحمان بھٹی سے شارجہ تو عبد الرحمان بھٹی صاحب دبئی تو پروگرام کا حصہ بنے اور ساجد ساول سے ساری دھرتی کے خوبصورت فنکار ننکانہ صاحب کو پروگرام پسند کرنا محمد قاسم لیکن سے پہاڑ ٹو ضلع لیا کو پروگرام کا حصہ بنے ماسٹر محمد اشرف چھمٹ صاحب ضلع والا بکھر کو عدنان ویس عامر ویس علی ویس اسان ٹاؤن ملتان تو پروگرام کو پسند کرنا ایک سجن کی کال کرتے ہیں ان کے بعد گال کر دیا ہے نوجوان فنکار کے نال السلام علیکم محفل کی محمد واسق سے ڈیرا غازی خان کا پروگرام کا حصہ بنے اور رمضان جانی سے پوچھتے ہیں صحیح کتنا عرصہ تھی گئے موسیقی کی دنیا ختم ہوئی کتنے سال گزر گئے چار سال میرا خیال ہے میرا ٹک ٹکا نہیں کی نا صحیح ان کے استاد موقع کون استاد اختر شاہ مہاروی تے انہاں دے بیٹے استاد سلام تے ماشاءاللہ ماشاءاللہ اخمار سی تصیل جس تصیل جس پہلے خاندان
ਨਾਲ ਸਲਾਈਡ ਸਕੂਲ ਵਾਲੇ ਪਾਸੇ ਕਿਹੜੀ ਕਲਾਸ ਏਟਥ ਕਲਾਸ ਹੁਣ ਅੱਠਵੇਂ ਪੜ੍ਹਦੇ ਸੀ ਭਾਈ ਭਾਈ ਨੇ ਕਹਿੰਦਾ ਪੰਜ ਕੀਤੀ ਫਿਲਹਾਲ ਘਰ ਹੀ ਅੱਛਾ ਅੱਛਾ ਅਤੇ ਇਹਦੇ ਤਬਲੇ ਦਾ ਸੌ ਰੁਪਏ ਜਿਹਾ ਇਹ ਵੀ ਪੜ੍ਹਦਾ ਪਿਆ ਜੀ ਜੀ ਸੱਤਵੀਂ ਕਲਾਸ ਇਹ ਸੱਤਵੀਂ ਪੜ੍ਹਦਾ ਪਿਆ ਇਹ ਜਿਹੜਾ ਤਾੜੀ ਦਾ ਅੱਛਾ ਇਹ ਵੀ ਪੜ੍ਹਦਾ ਪਿਆ ਵਾਹ ਵਾਹ ਪੜ੍ਹਾਈ ਨਾਲ ਦੇਖੋ ਨਾ ਅਗਰ ਤੁਸੀਂ ਤਾਲੀਮ ਜਾਰੀ ਰੱਖੇ ਸੁਣਾ ਤੇ ਤੁਸੀਂ ਪੂਰੀ ਦੁਨੀਆਂ ਦੇ ਵਿੱਚ ਪੂਰੇ ਆਲ ਓਵਰ ਦਾ ਵਰਲਡ ਅਗਰ ਤੁਸੀਂ ਪੜ੍ਹਿਆ ਲਿਖਿਆ ਹੋ ਸੁਣਾ ਪੜ੍ਹਿਆ ਲਿਖਿਆ ਫਨਕਾਰ ਕਮਾਲ ਸੀ ਦੱਸੀ ਵਾਹ ਵਾਹ ਸਜੋ ਨਿਕਲੇ ਜੇ ਬ੍ਰੇਕ ਤੇ ਦਿੱਤੇ ਪਏ ਔਰ ਸਾਰੇ ਨਾਲ ਆਪਣਾ ਰਮਜ਼ਾਨ ਜਾਨੀ ਸਾਹਿਬ ਦੇ ਚਾਚਾ ਜ਼ੂਰ ਉਹ ਖੂਬਸੂਰਤ ਸ਼ਾਇਰ ਇਨ ਮੁਹੰਮਦ ਅਮਜਦ ਮਹਾਜੀ ਸਾਹਿਬ ਉਰਫ ਬੋਬੇ ਉਹ ਵੀ ਸਾਡੀ ਮਹਿਫਲ ਦਾ ਹਿੱਸਾ ਹੈ ਸੋ ਮੈਂ ਕੋਈ ਆਪਣੀ ਮਹਿਫਲ ਸਾਥ ਵਿੱਚ ਮਿਲਾਉਂਦੇ ਬ੍ਰੇਕ ਦੇ ਬਾਅਦ ਤੁਹਾਡੀ ਖਿਦਮਤ ਕਰ ਸਕਦੇ ਹਾਂ ਔਰ ਅਸਾਂ ਤੁਹਾਡੀ ਖਿਦਮਤ ਦੇ ਵਿੱਚ ਦੂਜੇ ਘੰਟੇ ਦੀ ਨਸ਼ਰੀਆਤ ਨਾਲ ਵੱਲ ਹਾਜ਼ਰ ਸੀ ਗਏ ਸੀ ਔਰ ਮੈਂ ਉਹਨੇ ਸਜਣੇ ਕੋਲ ਦੱਸਿੰਦਾ ਜਿਹਨਾਂ ਜਿਹਨੇ ਹੁਣੇ ਹੁਣੇ ਟੀ ਵੀ ਆਨ ਕੀਤੇ ਜਾਂ ਜਿਹਨੇ ਇਲਾਕੇ ਦੇ ਵਿੱਚ ਬਿਜਲੀ ਆਈਏ ਦੀਵੇ ਬੱਲਿਆਂ ਅੱਜ ਦੀ ਮਹਿਫਲ ਦੇ ਸਾਡੇ ਮਿਜ਼ਮਾਨ ਫਨਕਾਰ ਰਮਜ਼ਾਨ ਜਾਨੀ ਸਾਹਿਬ ਜ਼ਿਲ੍ਹਾ ਬਹਾਵਰ ਨਗਰ ਤਹਿਸੀਲ ਕਿਸ਼ਤੀਆਂ ਦੇ ਨਾਲ ਤਾਲੁਕ ਹੈ ਬੜਾ ਫਨਕਾਰ ਹੈ ਔਰ ਪੂਰਾ ਪੂਰਾ ਇੱਕ ਵਲਗਣ ਹੈ ਸਾਰੇ ਬਾਲ ਦਲੋੜੇ ਦਿਲਾਂ ਦਾ ਬਹਿ ਕੇ ਸਰਵਰ ਕਰ ਭਲਾਈ ਸਾਹਿਬ ਦਾ ਸੋਹਣਾ ਜਿਹਾ ਸ਼ੇਰ ਪਰ ਇਹਨਾਂ ਵੀ ਕਰ ਲਿਆ ਕੁਛ ਕਲਾਮ ਤਲਵਾਰ ਤੋਂ ਹੱਥ ਤੀਰ ਤੋਂ ਗੱਲ ਕਾਤਿਲ ਕੋ ਉਹਦੀ ਕਰਨੀ ਦਾ ਫਲ ਭੇਜ ਦੀਜੇ ਦੇਖੋ ਤਾਂ ਸਹੀ ਕੌਣ ਕਿਹੜੇ ਪਾਣੀ ਦੇ ਵਿੱਚ ਹੈ ਸਾਵਣ ਤੋਂ ਕੋਈ ਸਕਦਾ ਫਲ ਭੇਜ ਦੀਜੇ ਅਸਮਾਨ ਤੋਂ ਇਹਸਾਨ ਵਾਂਗੂ ਰਿਸਕ ਜੇ ਲਾਹਦੇ ਇਹਸਾਨ ਕੋ ਅਸਮਾਨ ਤੋਂ ਵੱਲ ਭੇਜ ਦੀਜੇ ਉਹ ਦੇਖਣਾ ਚਾਹੁੰਦਾ ਹੈ ਮੇਰੇ ਭਾਣ ਪੁਰਾਣੇ ਬਲਕੇ ਦੀ ਅਮਾਰੀ ਦਾ ਮਹਲ ਭੇਜ ਦੀਜੇ ਈਦ ਤੇ ਸਰਕਾਰ ਤੇਰੋ ਈਦ ਦਾ ਤੋਹਫਾ ਹਜ ਭੇਜ ਦੀਜੇ ਜਾਂ ਗਜ਼ਲ ਭੇਜ ਦੀਜੇ ਆਏ ਆਸ ਦੀ ਆਯਤ ਤੇਰੇ ਆਰਾਮ ਦੇ ਕੀਤੇ ਦਿਲ ਆ ਜਾਏ ਮਾਹੀ ਦਾ ਰਹਿਲ ਭੇਜ ਦੀਜੇ ਕੋਈ ਸਰ ਹੈ ਨਾ ਪੱਥਰ ਹੈ ਨਾ ਮਖਲੂਕ ਦੇ ਕੱਠ ਹਨ ਸਰਵਰ ਕੋ ਤੇਰੇ ਸ਼ਾਹ ਤੋਂ ਵੱਲ ਭੇਜ ਦੀਜੇ ਤਲਵਾਰ ਤੋਂ ਹੱਥ ਤੀਰ ਤੋਂ ਗੱਲ ਭੇਜ ਦੀਜੇ ਕਾਤਿਲ ਤੋਂ ਉਹਦੀ ਕਰਨੀ ਦਾ ਫਲ ਭੇਜ ਦੀਜੇ ਨੰਬਰ ਦੱਸੇ ਦਾ ਇੱਕ ਵਾਰੀ ਬੁਲਾ 0-10-3-4-4-4-0-8-5-3 ਔਰ ਸਾਡਾ ਦੂਜਾ ਨੰਬਰ ਹੈ 0-10-3-4-4-4-0-8-5-4 ਈਵਨ ਇੱਕ ਸਜਾ ਟੈਲੀਫੋਨ ਲਾਈਨ ਦੇ ਉੱਤੇ ਸਜੇ ਸਜਾਵਾਂਗੇ ਜਾਂ ਪੈਣਗੇ ਸਤਿ ਸ਼੍ਰੀ ਅਕਾਲ ਸੋ ਅਸਲਾਮ ਵਾਲੇਕੁਮ ਜੀ ਸੁਣਾ ਸੀ ਕੌਣ ਅਲਵੇ ਦੇ ਪਿਓ ਕਿਹੜੇ ਇਲਾਕੇ ਚੋਂ ਕਾਲ ਕੀਤੀ ਤੋਂ ਅਸੀਂ ਟੀਵੀ ਦੀ ਆਵਾਜ਼ ਕੋਲ ਦੂਰ ਸੀ ਕਿ ਗੱਲ ਕਰ ਸਕੋ ਨਾ ਤੁਹਾਡੀ ਮਿਹਨਤ ਜ਼ਾਇ ਥੀ ਵੀ ਅਸੀਂ ਕਾਲ ਕੱਟੀ ਹੋਈ ਸੀ ਤੁਹਾਡੀ ਜੀ ਸੁਣਾ ਸੀ ਅੱਜ ਦੀ ਮਹਿਫਿਲ ਦੇ ਹਵਾਲੇ ਨਾਲ ਕਿਆ ਗੱਲ ਕਰੇ ਸੋ ਰਮਜ਼ਾਨ ਜਾਨੀ ਸਿੰਘ ਕੋ ਸੁਣਦੇ ਹੈ ਅਸਲਾਮ ਵਾਲੇਕੁਮ ਕਾਲ ਗਈ ਹੈ ਕੱਟੀ ਤੇ ਆਓ ਵੱਤ ਮਹਿਫਿਲ ਕੋ ਕੋਈ ਟੋਰ ਬਖਸ਼ੇ ਦੇ ਪਏ ਪੁੱਛਦੇ ਹੈ ਰਮਜ਼ਾਨ ਜਾਨੀ ਕੋਲ ਅਸੀਂ ਮੇਰੇ ਕਿਆ ਪੇਸ਼ ਕਰੇ ਸਨ ਗੀਤ ਪੰਜਾਬੀ ਸਰੇ ਠੀਕ ਛੁੜਾ
ਇਹਨਾਂ ਵੀ ਨਾ ਲਿਓ ਸਲਾੜੀ ਚਲੋ ਦਿਲ ਤਾਂ ਪੈ ਕੇ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਸੁਣੀ ਜੀ ਅੱਜ ਸਤਿ ਸ਼੍ਰੀ ਅਕਾਲ ਔਰ ਗੁਲਾਮ ਅਹਿਮਦ ਕਥੋ।
جی مجھے بھائی آج بھی میں کیا بات کر رہا ہوں بات ہے
ਲਾਲੇ ਝੂਮਰ ਦਾ ਵੀ ਡਾਢਾ ਰੰਗ ਵਰਤਾਇਆ ਸੀ, ਕਮਾਲ ਸੀ। ਅੱਛਾ ਤੁਹਾਡੇ ਚਾਚੇ ਨਾਲ ਜ਼ਰਾ ਹਾਲ ਵੇਲਾ ਕਰਨੇ, ਮੁਹੰਮਦ ਅਮਜਦ ਮਹਾਰਵੀ ਸਾਹਿਬ ਉਰਫ ਬੋਬੀ ਸਿੰਘ, ਖੂਬਸੂਰਤ ਸ਼ਾਇਰ ਹੈ, ਐਸੀ ਤੁਸੀਂ ਸਕੇ ਇਹਨਾਂ ਦੇ ਚਾਚੇ ਤੁਸੀਂ ਇਹਨਾਂ ਦੇ ਸ਼ੌਕ ਨੀ ਹੋਏ ਜਾਂ ਇਹਨਾਂ ਦੇ ਸ਼ੌਕ ਕੋਲਾ ਕੰਡ ਥੱਪੀ ਹੋਏ ਨੇ? ਤੇ ਇਹਨਾਂ ਦੇ ਵਾਲਿਦ ਸਾਹਿਬ ਡਾਕਟਰ ਮੁਹੰਮਦ ਰਿਵਾਜ਼ ਸਾਹਿਬ, ਅੱਛਾ ਅੱਛਾ, ਉਹਨਾਂ ਨੇ ਬੜਾ ਇਹਨਾਂ ਦੇ ਨਾਲ ਤਾਮਲ ਕੀਤਾ। ਕਿਵੇਂ ਪਤਾ ਲੱਗੇ ਉਹਨੇ ਬੱਚਾ ਸੁਰੀਲਾ ਜਾਂ ਸਕੂਲ ਚ ਪਤਾ ਲੱਗੇ? ਸਕੂਲ ਵਿੱਚ ਵੀ ਬਚਪਨ ਚ ਵੀ ਸ਼ੌਕ ਦਾ ਪਤਾ ਲੱਗ ਗਿਆ ਜੀ। ਅੱਛਾ ਅੱਛਾ, ਅਬਾਲ ਦਾ ਪਤਾ ਲੱਗ ਪੈਂਦੇ। ਵੈਸੇ ਮੇਰਾ ਵੀ ਨਿਗਰਾ ਨਿਗਰਾ ਬੇਟਾ ਹੈ ਮੁਹੰਮਦ ਅਲੀ, ਉਹ ਵੀ ਬੜਾ ਸੁਰੀਲਾ ਹੈ ਮਾਸ਼ਾ ਅੱਲਾ। ਲੇਕਿਨ ਮੈਂ ਤਾਂ ਉਹ ਜਿਵੇਂ ਪੜ੍ਹਾਈ ਵੇਲੇ ਪਿਓ ਹਾਲੇ ਜੁੜਨਾ ਚਾਹੀਦਾ, ਲੇਕਿਨ ਯਾਰ ਪੜ੍ਹਾਈ ਤਾਂ ਵੀ ਕਰਨੀ ਹੈ, ਪੜ੍ਹਾਈ ਬਹੁਤ ਜ਼ਰੂਰੀ ਹੈ। ਅੱਛਾ ਸੀ, ਕਲਾਮ ਤੁਸੀਂ ਲਿਖ ਕੇ ਦਿੰਦੇ ਹੋ ਇਹਨਾਂ ਨੂੰ? ਜੀ ਪਹਿਲੇ ਕੋਈ ਸ਼ਾਇਰ ਵੀ ਨਹੀਂ, ਮੈਂ ਵੀ ਲਿਖ ਦਿੰਦਾ। ਅੱਛਾ ਅੱਛਾ ਅੱਛਾ, ਸਭ ਤੋਂ ਪਹਿਲੇ ਤੇ ਮੈਂ ਵਸੇਬ ਟੀਮ ਪੂਰੀ ਦਾ ਸ਼ੁਕਰ ਗੁਜ਼ਾਰ ਹਾਂ, ਸਾਨੂੰ ਮੌਕਾ ਦਿੱਤਾ ਮੇਰੇ ਭਤੀਜੇ ਮੁਹੰਮਦ ਰਮਜ਼ਾਨ ਜਾਨੀ ਸਾਹਿਬ ਨੇ। ਸੀ ਐਸੇ ਫਨਕਾਰ ਵੱਲ ਵੱਲ ਆਉਣੇ ਚਾਹੀਦੇ ਨੇ, ਮਤਲਬ ਇਸ ਵਾਰ ਆਪਣਾ ਪ੍ਰੋਗਰਾਮ ਹੈ, ਚੈਨਲ ਵੀ ਪ੍ਰੋਗਰਾਮ ਹੈ। ਸਾਡੀ ਖੁਸ਼ਕਿਸਮਤੀ ਹੈ ਕਿ ਅਸੀਂ ਮੌਜਾ ਮਹਾਰ ਸ਼ਰੀਫ ਤਸੀਰ ਚਿਸ਼ਤਾਂ ਜੀ ਤੁਹਾਡੇ ਬਹੁਤ ਬੜੇ ਬਜ਼ੁਰਗ ਖਰਲ ਪੀਰ ਹਜ਼ਰਤ ਖਾਜਾ ਕਿਬਲਾ ਆਲਮ ਨੂਰ ਮੁਹੰਮਦ ਮਹਾਰ ਵੀ ਰਹਿਮਤ ਉੱਲਾਹ ਅਲੈਹ ਅਬਾਈ ਗਾਉਂ ਦੇ ਵਿੱਚ ਬਹੁਤ ਬੜੀ ਗੱਦੀ ਹੈ ਜੀ। ਕਿਆ ਬਾਤ ਹੈ, ਤੇ ਸਹੀ ਉਹਨਾਂ ਦੀ ਮੁਸਤਮ ਮੈਂ ਕਦਾ ਪਹਿਲੇ ਪੇਸ਼ ਕਰਨਾ ਜੀ। ਖਰਲ ਪੀਰ ਦੀ ਕੀ ਤਾਰੀਫ ਕਰਾਂ, ਖਰਲ ਪੀਰ ਦੀ ਕੀ ਤਾਰੀਫ ਕਰਾਂ, ਵੱਖਰੀ ਉਹਦੀ ਸ਼ਾਨ ਹੈ। ਵਾਹ ਵਾਹ, ਫੈਜ਼ ਦੇ ਲੰਗਰ ਚਲਦੇ ਪਏ ਉੱਥੇ ਪਾਈ ਇੱਕੋ ਜਹਾਨ ਹੈ। ਵਾਹ ਵਾਹ, ਜਮਾਲ ਤੂੰ ਹਾਫਿਜ਼ ਜਮਾਲ ਹੋਇਆ, ਜਮਾਲ ਤੂੰ ਹਾਫਿਜ਼ ਜਮਾਲ ਹੋਇਆ, ਪਈ ਧੁੰਮ ਵਿੱਚ ਮੁਲਤਾਨ ਹੈ। ਸੁਲੇਮਾਨ ਤੂੰ ਸ਼ਾਹ ਸੁਲੇਮਾਨ ਹੋਇਆ, ਤੌਸਾ ਸ਼ਰੀਫ। ਸੁਲੇਮਾਨ ਤੂੰ ਸ਼ਾਹ ਸੁਲੇਮਾਨ ਹੋਇਆ, ਮੁੜ ਬਣਿਆ ਪੀਰ ਪਠਾਨ ਹੈ। ਵਾਹ ਵਾਹ, ਕਿਆ ਬਾਤ ਹੈ, ਵਾਹ ਵਾਹ, ਸਾਡੀ ਖੁਸ਼ਕਿਸਮਤੀ ਹੈ ਜੀ। ਵਾਹ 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 ਵਾਹ, ਤੇ ਜਾਨੀ ਸਾਹਿਬ ਵਾਸਤੇ ਸਹੀ ਲਿਖਿਆ ਜੀ, ਅੱਲਾ ਕਰੇ ਅੱਲਾ ਕਰੇ ਜਾਨੀ ਆਸ਼ਿਕ ਹੋਵੀ, ਤੇ ਰੱਬ ਲਾਵੀ ਇਸ਼ਕ ਬਿਮਾਰੀ। ਵਾਹ ਵਾਹ, ਸ਼ਾਲਾ ਸੰਗਤ ਵਿਚ ਘਾਟੇ ਪਵਨੀ, ਤੇ ਤਰੁੱਟ ਜਾਵੀ ਯਾਰ ਦੀ ਯਾਰੀ। ਝੂਠੇ ਪਿਆਰ ਵਿਚ ਦਿਲ ਦੇ ਬਵੀ, ਤੇ ਸ਼ਾਲਾ ਟਕਰੀ ਮਸ਼ਹੂਰ ਵਪਾਰੀ। ਬੋਬੀ ਢਹਿ ਪਵੀ ਇਸ਼ਕ ਸਮੁੰਦਰ, ਆਵੀ ਸਜਣਾ ਮੂਲ ਨਾ ਤਾਰੀ। ਵਾਹ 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 ਵਾਹ, ਜ਼ਬਰਦਸਤ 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 ਮਾਸ਼ਾਅੱਲਾ। ਤੇ ਸਾਈਂ ਤੁਹਾਡੀ ਨਜ਼ਰ ਸਾਈਂ ਹੋਰ ਕਥਾ ਸਾਈਂ, ਸ਼ਾਲਾ ਨਗ ਹੋਵਾਂ ਮੈਂ ਉਸ ਨਕਲੀ ਦਾ, ਸ਼ਾਲਾ ਨਗ ਹੋਵਾਂ ਮੈਂ ਉਸ ਨਕਲੀ ਦਾ, ਜਿਹੜੀ ਨੱਕ ਵਿਚ ਢੋਲ ਨੇ ਪਾਈ ਹੋਵੇ। ਵਾਹ ਵਾਹ, ਯਾ ਮੋਤੀ ਹੋਵਾਂ ਉਸ ਗਾਨੀ ਦਾ, ਜਿਹੜੀ ਗਲ ਵਿਚ ਯਾਰ ਸਜਾਈ ਹੋਵੇ। ਕਿਆ ਬਾਤ ਹੈ, ਵਾਹ ਵਾਹ, ਯਾ ਰੰਗ ਹੋਵਾਂ ਉਸ ਮਹਿੰਦੀ ਦਾ, ਜਿਹੜੀ ਹੱਥੀ ਸਜਾਈ ਹੋਵੇ। ਬੋਬੀ ਮੈਂ ਹੋਵਾਂ ਜਾਨੀ ਤੂੰ ਹੋਵੀ, ਇੱਕ ਪਲ ਨਾ ਯਾਰ ਜੁਦਾਈ ਹੋਵੇ। ਵਾਹ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ, ਵਾਹ ਵਾਹ। ਹਾਏ ਗੁਰਬਤ ਕਿਉਂ ਬਰਬਾਦ ਕੀਤੇ, ਹਾਏ ਗੁਰਬਤ ਕਿਉਂ ਬਰਬਾਦ ਕੀਤੇ, ਟਿੱਕੇ ਬਦਲੇ ਲੈਣੀ ਮੈਂ ਤੂੰ। ਵਾਹ ਵਾਹ, ਤੂੰ ਉਸ ਜਾਤ ਤੇ ਲਿਆ ਖਲਵਾਇਆ ਹੀ, ਸਾਧ ਵੀ ਨਹੀਂ ਕੋਈ ਸੁਣਦਾ ਹੀ ਤੂੰ। ਵਾਹ ਵਾਹ, ਸਭ ਸਾਥੀ ਸੰਗੀ ਛੋੜ ਗਏ, ਰੱਬ ਜਾਨ ਛੁਡਾਵੇ ਹੁਣ ਤੇ ਤੂੰ। ਵਾਹ ਵਾਹ, ਬੋਬੀ ਯਾਦ ਨਾ ਕਰ ਸਵੇਰੇ ਨੂੰ, ਪੇਸ਼ ਪਈਏ ਅੱਲਾ ਜਾਣੇ ਕੇ ਤੂੰ। ਵਾਹ ਵਾਹ, ਜ਼ਬਰਦਸਤ ਜ਼ਬਰਦਸਤ ਸਜਣੋ, ਸੋਹਣੀ ਮਹਿਫਿਲ ਦੀ ਯਕੀਨ ਤੁਸੀਂ ਚਸਤੇ ਦੇ ਬੈਠੇ ਹੋ। ਸੈਯਦ ਮੁਮਤਾਜ਼ ਹੁਸੈਨ ਕਮਰ ਸਿੰਘ ਨਸ਼ੇ ਹਿੰਦ ਖੁਰਦ ਨਸ਼ੇ ਲਈਆ ਤੋਂ ਪ੍ਰੋਗਰਾਮ ਦਾ ਹਿੱਸਾ ਬਣਨ, ਅਦਨ ਡਾਢੀ ਸੋਹਣੀ ਮਹਿਫਿਲ ਹੈ। ਔਰ ਅਬਾਸ ਸੇਠ ਸਿੰਘ ਦੁਬਈ ਤੋਂ ਪ੍ਰੋਗਰਾਮ ਪਸੰਦ ਕਰਨ, ਸ਼ਾਹਿਦ ਉਲਫਤ ਮੁਜਾਹਿਦ ਉਲਫਤ ਸਿੰਘ ਦੁਬਈ ਤੋਂ। ਔਰ ਸਜਣੋ ਇੱਕ ਵਾਰੀ ਵੱਲ ਮੈਂ ਤੁਹਾਡੇ ਕੋਲ ਗੁਜ਼ਾਰਿਸ਼ ਕਰੇ ਸਾਂ ਕਿ ਜਿਹੜੇ ਚੰਗੇ ਸੱਜਣ ਉਹਨਾਂ ਨੂੰ ਕਦੇ ਭੁੱਲ ਨਹੀਂ ਸਕਦੇ। ਔਰ ਸਾਡੇ ਬਹੁਤ ਹੀ ਪਿਆਰੇ ਦੋਸਤ ਸਨ ਬੱਦਰ ਸਿੰਘ, ਜਿਹੜੇ ਅੱਜ ਤੋਂ ਤਕਰੀਬਨ ਕੋਈ 20 ਦਿਨ ਕੋਲੋਂ ਕੋਮੇ ਦੀ ਹਾਲਤ ਵਿਚ, ਅਸਾਂ ਕੋਈ ਪਰੇਸ਼ਾਨੀ ਹੈ ਉਹ ਦੋਸਤ ਵਾਸਤੇ, ਤੇ ਉਹ ਦੁਬਈ ਦੇ ਵਿਚ ਹੀ ਵੇਲੇ ਮੌਜੂਦ ਹਨ, ਉਹਨਾਂ ਵਾਸਤੇ ਜ਼ਰੂਰ ਦੁਆ ਕਰੇ ਸੋ। ਔਰ ਹਰ ਉਹ ਸੱਜਣ ਵਾਸਤੇ ਜਿਹੜੇ ਬਿਮਾਰ ਹਨ, ਉਹਨਾਂ ਦੀ ਸਿਹਤ ਜਾਬੀ ਵਾਸਤੇ ਵੀ ਜ਼ਰੂਰ ਦੁਆ ਕਰੇ ਸੋ। ਨਿਗਰੇ ਜੇ ਬ੍ਰੇਕ ਤੇ ਜੁਲਦੇ ਪਏ, ਤੁਹਾਡੀ ਖਿਦਮਤ ਚ ਵਾਪਸ ਨੇ।